ਮਾਇਆ ਨਗਰੀ ਮੁੰਬਈ ਤੋਂ ਇੱਕ ਹੈਰਾਨ ਤੇ ਪਰੇਸ਼ਾਨ ਕਰ ਦੇਣ ਵਾਲਾ ਵੀਡੀਓ ਸਾਹਮਣੇ ਆਇਆ ਹੈ। ਇਹ ਵੀਡੀਓ 18 ਜੂਨ ਮੁੰਬਈ ਦੇ ਕਲਿਆਣ ਰੇਲਵੇ ਸਟੇਸ਼ਨ ਦਾ ਦੱਸਿਆ ਜਾ ਰਿਹਾ ਹੈ। ਰੇਲਵੇ ਸਟੇਸ਼ਨ ਤੇ ਪੁਲਿਸ ਵਾਲਾ ਜਿਸ ਦਾ ਨਾਮ ਰਾਜੇਸ਼ ਹੈ, ਗੋਦ 'ਚ ਕਾਲੇ ਰੰਗ ਦਾ ਬੈਗ ਲੈ ਕੇ ਬੈਠਿਆ ਨਜ਼ਰ ਆ ਰਿਹਾ। ਉਸਦੇ ਇੱਕ ਪਾਸੇ ਇੱਕ ਲੜਕਾ ਬੈਠਾ ਤੇ ਦੂਜੀ ਸਾਈਡ ਤੇ ਦੋ ਮਹਿਲਾਵਾਂ ਬੈਠੀਆਂ ਹੋਈਆਂ ਨੇ। ਪੁਲਿਸ ਕਰਮੀ ਉਸ ਮਹਿਲਾ ਦੀ ਪਿੱਠ ਤੇ ਹੱਥ ਫੇਰ ਕੇ ਸਹਿਲਾ ਰਿਹਾ ਤੇ ਅੱਖਾਂ ਬੰਦ ਕਰਕੇ ਸੌਣ ਦਾ ਨਾਟਕ ਕਰਦਾ ਹੈ। ਇੱਕ ਵਾਰ ਨਹੀਂ, ਇਹ ਅਸ਼ਲੀਲ ਹਰਕਤ ਉਹ ਕਈ ਵਾਰ ਕਰਦਾ ਹੈ। ਵੀਡੀਓ 'ਚ ਵੀ ਸਾਫ਼ ਵਿਖਾਈ ਦੇ ਰਿਹਾ ਕਿ ਪੁਲਿਸ ਕਰਮੀ ਦੀ ਇਸ ਹਰਕਤ ਨੂੰ ਕੁਝ ਲੋਕ ਵੇਖ ਰਹੇ ਨੇ, ਪਰ ਕੋਈ ਕੁਝ ਨਹੀਂ ਬੋਲ ਰਿਹਾ। ਉਸੇ ਸਮੇਂ ਇੱਕ ਵਿਅਕਤੀ ਇਸ ਬਾਰੇ ਬਾਕੀ ਲੋਕਾਂ ਨੂੰ ਦੱਸਦਾ ਹੈ ਤੇ ਇਸ ਤੋਂ ਬਾਅਦ ਜੋ ਹੋਇਆ ਤੁਸੀਂ ਵੇਖ ਲਿਆ ਹੋਣਾ ਕਿ ਕਿਸ ਤਰ੍ਹਾਂ ਭੀੜ ਵੱਲੋਂ ਇਸ ਪੁਲਿਸ ਕਰਮੀ ਦੀ ਥੱਪੜਾਂ ਤੇ ਚੱਪਲਾਂ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਵਾਇਰਲ ਹੋ ਰਿਹਾ ਹੈ। ਅਰੇ ਮਾਰੋ, ਅਰੇ ਮਾਰੋ, ਅਰੇ ਮਾਰੋ ਨਾ, ਮਾਰੋ ਉਸਕੋ, ਮਾਰੋ ਉਸਕੋ, ਮਾਰੋ, ਅਰੇ ਮਾਰੋ, ਮਾਰੋ, ਮਾਰੋ ਉਸਕੋ, ਮਾਰੋ ਉਸਕੋ, ਮਾਰੋ ਉਸਕੋ, ਮਾਰੋ ਉਸਕੋ, ਮਾਰੋ, ਮਾਰੋ, ਲੇਡੀਜ਼ ਕੋ ਛੇੜ ਰਹੇ ਤੇ, ਮਾਰੋ ਇਸਕੋ, ਰੋਕ ਲੋ ਇਸਕੋ, ਕਿਆ ਕਿਆ ਬੋਲੂ ਕੋ ਬੁਲਾ, ਬੁਲਾ, ਬੁਲਾ ਇਸਕੋ, ਇਸਕੋ ਜਮਾ ਕਰੋ, ਚਲ ਚਲ ਜਮਾ ਕਰਾ ਤੇ ਇਸਕੋ, ਜਮਾ ਕਰਾ ਇਸਕੋ, ਲੇਡੀਜ਼ ਹਾਂ ਤੋ ਚਲੋ, ਲੋ ਇਸਕੋ, ਓ ਮਾਉਸੀ, ਚਲੋ ਇਸਕੇ ਨਾਮ ਕੀ ਕੰਪਲੇਨ ਡਾਲੋ, ਵੀਡੀਓ ਬਣਾ ਲਓ ਮੈਨੇ, ਬਹੁਤ ਦੇਰ ਤੋਂ ਦੇਖ ਰਹੇ ਹਾਂ। ਫਿਲਹਾਲ ਇਸ ਘਟਨਾ ਦੀ ਸ਼ਿਕਾਇਤ ਰੇਲਵੇ ਸੁਰੱਖਿਆ ਬਲ ਨੂੰ ਵੀ ਕੀਤੀ ਗਈ, ਜਿਸ ਤੋਂ ਬਾਅਦ ਰਾਜੇਸ਼ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਉਸਦੇ ਖਿਲਾਫ ਜਾਂਚ ਬਿਠਾਈ ਗਈ ਹੈ। ਆਰਪੀਐਫ ਨੇ ਅਪੀਲ ਕੀਤੀ ਹੈ ਕਿ ਮਹਿਲਾ ਰਾਜੇਸ਼ ਖਿਲਾਫ ਸ਼ਿਕਾਇਤ ਦਰਜ ਕਰਵਾਏ ਤਾਂ ਕਿ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ। ਰਾਜੇਸ਼ ਨੇ ਜੋ ਕੀਤਾ, ਇਸ ਤਰ੍ਹਾਂ ਦੀ ਬੇਹੂਦਗੀ ਆਮ ਗੱਲ ਹੈ। ਚਲਦੀ ਬੱਸ, ਟ੍ਰੇਨ 'ਚ ਭੀੜ ਦਾ ਫਾਇਦਾ ਚੁੱਕ ਕੇ ਲੜਕੀਆਂ ਨੂੰ ਅਸ਼ਲੀਲ ਢੰਗ ਨਾਲ ਛੂਹਣਾ ਅਕਸਰ ਵੇਖਿਆ ਜਾ ਸਕਦਾ ਹੈ, ਪਰ ਇਸ ਬਾਰੇ ਲੜਕੀਆਂ ਜਾਂ ਔਰਤਾਂ ਸ਼ਰਮ ਦੇ ਮਾਰੇ ਖੁੱਲ੍ਹ ਕੇ ਨਹੀਂ ਬੋਲਦੀਆਂ। ਪਰ ਜ਼ਰੂਰਤ ਹੈ ਲੜਕੀਆਂ ਨੂੰ ਇਸ ਤਰ੍ਹਾਂ ਦੀ ਬੇਹੂਦਗੀ ਖਿਲਾਫ ਆਵਾਜ਼ ਉਠਾਉਣ ਦੀ, ਤਾਂ ਜੋ ਭਵਿੱਖ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਹਰਕਤ ਨਾ ਕਰ ਸਕੇ। ਬਿਊਰੋ ਰਿਪੋਰਟ, ਡੇਲੀ ਪੋਸਟ, ਪੰਜਾਬੀ।